ਮੰਜ਼ਿਲ ਤੇ ਪਹੁੰਚਣ ਲਈ ਮਿਹਨਤ ਦੀ ਰਾਹ ਤੇ ਤੁਰਨਾ ਪੈਂਦਾ। ਰੱਬ ਸਿਰਫ ਲਕੀਰਾਂ ਦਿੰਦਾ, ਰੰਗ ਸਾਨੂੰ ਖੁਦ ਹੀ ਭਰਨਾ ਪੈਂਦਾ। ਕਹਿੰਦੇ ਨੇ ਕਿ ਜਦ ਪਰਮਾਤਮਾ ਦੀ ਨਜ਼ਰ ਸਵੱਲੀ ਹੋ ਜਾਏ ਅਤੇ ਮਿਹਨਤ ਦਾ ਬੂਟਾ ਵਿਹੜੇ ਵਿੱਚ ਖਿੜ ਜਾਏ ਤਾਂ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਤੋਂ ਕੋਈ ਵੀ ਪਿੱਛੇ ਨਹੀਂ ਹਟ ਸਕਦਾ। ਕੁਝ ਅਜਿਹਾ ਹੀ ਹੈ ਅਮਰੀਕਾ ਦਾ ਤਾਲੀਵਾਲ ਪਰਿਵਾਰ, ਜੋ ਅੱਜ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ, ਪਰ ਇਹ ਪਹਿਚਾਣ ਕੋਈ ਇੰਨੀ ਸੌਖੀ ਨਹੀਂ ਮਿਲੀ ਅਤੇ ਅੱਜ ਪੰਜਾਬੀ ਭਾਈਚਾਰੇ ਦਾ ਨਾਮ ਵਿਦੇਸ਼ ਦੀ ਧਰਤੀ ਤੇ ਰੋਸ਼ਨ ਕਰਨ ਵਾਲੇ ਇਸ ਪਰਿਵਾਰ ਨੇ ਇੱਕ ਹੋਰ ਉਪਲਬਧੀ ਹਾਸਲ ਕੀਤੀ ਹੈ। ਅਮਰੀਕਾ ਦੇ ਅਰਬਪਤੀ ਬਿਜ਼ਨਸਮੈਨ, ਕਈ ਗੈਸ ਸਟੇਸ਼ਨਾਂ ਦੇ ਮਾਲਕ ਅਤੇ ਪੰਜਾਬ ਦੇ ਸਾਬਕਾ ਮੰਤਰੀ ਸਰਦਾਰ ਸੁਰਜੀਤ ਸਿੰਘ ਰੱਖੜਾ ਦੇ ਛੋਟੇ ਭਰਾ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਨੇ ਪੰਜਾਬੀਆਂ ਦਾ ਮਾਣ ਉਸ ਵੇਲੇ ਹੋਰ ਵਧਾਇਆ ਜਦ ਉਹਨਾਂ ਨੇ ਆਪਣੇ ਬਿਜ਼ਨਸ ਨੂੰ ਹੋਰ ਵਧਾਉਂਦਿਆਂ 40 ਸਟੋਰਾਂ ਵਾਲੀ ਕੰਪਨੀ ਪ੍ਰੈਜ਼ੀਡੈਂਟ ਟੈਕਸੀਡੋ ਨੂੰ ਮਿਲੀਅਨ ਡਾਲਰਾਂ ਦੇ ਵਿੱਚ ਖਰੀਦ ਲਿਆ। ਪਰਾਈ ਧਰਤੀ ਤੇ ਪਰਾਏ ਲੋਕਾਂ ਵਿੱਚ ਪਹਿਚਾਣ ਬਣਾਉਣਾ ਕੋਈ ਸੌਖਾ ਨਹੀਂ ਹੁੰਦਾ, ਪਰ ਜਿਵੇਂ ਕਿਹਾ ਜਾਂਦਾ ਹੈ ਕਿ ਮਿਹਨਤ ਤਾਂ ਰੱਬ ਨੇ ਪੰਜਾਬੀਆਂ ਦੇ ਹਿੱਸੇ ਬਥੇਰੀ ਦਿੱਤੀ ਹੈ ਅਤੇ ਇਸੇ ਮਿਹਨਤ ਅਤੇ ਲਗਨ ਦੇ ਸਦਕਾ ਅੱਜ ਅਮਰੀਕਾ ਵਿੱਚ ਸਿੰਘ ਇਸ ਕਿੰਗ ਦਾ ਡੰਕਾ ਵੱਜਦਾ ਹੈ। ਪ੍ਰੈਜ਼ੀਡੈਂਟ ਟੈਕਸੀਡੋ ਨੂੰ ਖਰੀਦਣ ਤੋਂ ਬਾਅਦ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਦੇ ਸਪੁੱਤਰ ਸਰਦਾਰ ਜੱਸੀ ਧਾਲੀਵਾਲ ਨੇ ਕੰਪਨੀ ਦੀ ਨਵੀਂ ਮੈਨੇਜਮੈਂਟ ਵੱਲੋਂ ਸਭ ਨੂੰ ਜੀ ਆਇਆਂ ਆਖਿਆ। ਉੱਥੇ ਹੀ ਕੰਪਨੀ ਦੇ ਨਵੇਂ ਅਕਾਊਂਟ ਮੈਨੇਜਰ ਅਮਰੀਸ਼ ਮਹਾਜਨ ਨੇ ਕੰਪਨੀ ਦੇ ਨਵੇਂ ਮਾਲਿਕ ਸਰਦਾਰ ਦਰਸ਼ਨ ਸਿੰਘ ਧਾਲੀਵਾਲ, ਉਹਨਾਂ ਦੀ ਪਤਨੀ ਡੈਬਰਾ ਧਾਲੀਵਾਲ, ਉਹਨਾਂ ਦੀ ਧੀ ਜਵਾਈ, ਦੋਤੇ ਅਤੇ ਪੋਤੇ ਤੋਂ ਇਲਾਵਾ ਉਹਨਾਂ ਦੇ ਭਰਾ ਚਰਨਜੀਤ ਸਿੰਘ ਧਾਲੀਵਾਲ, ਉਹਨਾਂ ਦੀ ਧਰਮ ਪਤਨੀ ਅਤੇ ਬੇਟੀ ਨਾਲ ਸਭ ਦੀ ਜਾਣ ਪਹਿਚਾਣ ਕਰਵਾਈ। ਇਸ ਮੌਕੇ ਤੇ ਕੰਪਨੀ ਦੇ ਪੁਰਾਣੇ ਮਾਲਕ ਰਾਬਰਟ ਕਾਫਾ ਤੇ ਰਾਬਰਟ ਬ੍ਰੈਨਨ ਨੇ ਕੰਪਨੀ ਦੀ ਨਵੀਂ CFL ਐਲਿਸਨ ਬਾਟਿਲਿਨੋ ਵੀ ਧਾਲੀਵਾਲ ਪਰਿਵਾਰ ਦੇ ਨਾਲ ਮਿਲੇ ਅਤੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਸਮੂਹ ਸਟਾਫ ਦੇ ਸਹਿਯੋਗ ਨਾਲ ਉਹ ਕੰਪਨੀ ਨੂੰ ਹੋਰ ਵੀ ਬੁਲੰਦੀਆਂ ਤੇ ਲੈ ਕੇ ਜਾਣਗੇ। ਦੱਸ ਦਈਏ ਕਿ ਪ੍ਰੈਜ਼ੀਡੈਂਟ ਟੈਕਸੀਡੋ ਪਿਛਲੇ 40 ਸਾਲਾਂ ਤੋਂ ਫਾਰਮਲ ਵੀਅਰ ਅਤੇ ਵਿਆਹ ਸ਼ਾਦੀਆਂ ਦੇ ਮੌਕੇ ਤੇ ਪਹਿਨੇ ਜਾਣ ਵਾਲੇ ਡਿਜ਼ਾਈਨਰ ਕੱਪੜੇ ਤਿਆਰ ਕਰਦੀ ਹੈ ਅਤੇ ਅਮਰੀਕਾ ਵਿੱਚ ਇੱਕ ਜਾਣਿਆ ਪਹਿਚਾਣਿਆ ਬ੍ਰਾਂਡ ਹੈ। ਸਰਦਾਰ ਦਰਸ਼ਨ ਸਿੰਘ ਧਾਲੀਵਾਲ ਹੁਣ ਇਸ ਕੰਪਨੀ ਦੇ 3 ਰਾਜਾਂ ਵਿੱਚ ਸਥਿਤ 40 ਸਟੋਰਾਂ ਦੇ ਮਾਲਕ ਬਣ ਗਏ ਨੇ। ਸਰਦਾਰ ਦਰਸ਼ਨ ਸਿੰਘ ਧਾਲੀਵਾਲ ਆਪਣੀ ਇਸ ਪ੍ਰਾਪਤੀ ਦੇ ਮੌਕੇ ਤੇ ਹਮਦਰਦ ਟੀਵੀ ਨਾਲ ਰੂਬਰੂ ਹੋਏ ਅਤੇ ਦੱਸਿਆ ਕਿ ਅਮਰੀਕਾ ਦੇ 3 ਸੂਬਿਆਂ ਕੰਟਕੀ, ਓਹਾਇਓ ਅਤੇ ਮਿਸ਼ੀਗਨ ਦੇ ਵਿੱਚ ਪ੍ਰੈਜ਼ੀਡੈਂਟ ਟੈਕਸੀਡੋ ਕੰਪਨੀ ਦੇ ਕੁੱਲ 40 ਸਟੋਰ ਖਰੀਦੇ ਗਏ ਨੇ ਅਤੇ ਇਹਨਾਂ ਸਟੋਰਾਂ ਲਈ ਹਜ਼ਾਰਾਂ ਸਕੁਅਰ ਫੁੱਟ ਵਿੱਚ ਬਣਿਆ ਬਹੁਤ ਹੀ ਸ਼ਾਨਦਾਰ ਵੇਅਰ ਹਾਊਸ ਵੀ ਹੈ। ਇਸ ਮੌਕੇ ਤੇ ਮਿਸ਼ੀਗਨ ਦੇ ਡੀਟਰੈਟ ਵਿਖੇ ਇੱਕ ਆਲੀਸ਼ਾਨ ਰੈਸਟੋਰੈਂਟ ਫਲੀਟ ਪਾਸ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਕਰਦਿਆਂ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਤੇ ਉਹਨਾਂ ਦੀ ਪਤਨੀ ਡੈਬਰਾ ਧਾਲੀਵਾਲ ਦੇ ਵੱਲੋਂ ਕੰਪਨੀ ਦੀ ਮੈਨੇਜਮੈਂਟ ਸਮੇਤ ਲਗਭਗ 250 ਮਹਿਮਾਨਾਂ ਲਈ ਇੱਕ ਪਾਰਟੀ ਦਾ ਆਯੋਜਨ ਕੀਤਾ ਗਿਆ। ਇਸ ਪਾਰਟੀ ਵਿੱਚ ਦੇਸ਼ ਵਿਦੇਸ਼ ਤੋਂ ਪ੍ਰਮੁੱਖ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਸੀ, ਜਿਨ੍ਹਾਂ ਵਿੱਚ ਅਕਾਲੀ ਦਲ ਦੇ ਸਾਬਕਾ ਆਗੂ ਰਾਜੂ ਖੰਨਾ, ਬਚਨ ਸਿੰਘ ਗਿੱਲ, ਪਾਖੜ ਸਿੰਘ, ਇੰਦਰਜੀਤ ਸਿੰਘ, ਸ਼੍ਰੋਮਣੀ ਅਕਾਲੀ ਦਲ ਦੀ ਜਨਰਲ ਕੌਂਸਲ ਦੇ ਮੈਂਬਰ ਭੁਪਿੰਦਰ ਸਿੰਘ, ਨਵਪ੍ਰੀਤ ਸਿੰਘ ਕੰਵਰ, ਸ਼ਨਿਚਰ ਸਿੰਘ ਅਤੇ ਹਮਦਰਦ ਮੀਡੀਆ ਗਰੁੱਪ ਦੇ ਐਡੀਟਰ ਇਨ ਚੀਫ ਸਰਦਾਰ ਅਮਰ ਸਿੰਘ ਭੁੱਲਰ ਉਚੇਚੇ ਤੌਰ ਤੇ ਪੁੱਜੇ ਹੋਏ ਸਨ। ਇਸ ਮੌਕੇ ਤੇ ਉਹਨਾਂ ਦੀ ਇਸ ਉਪਲਬਧੀ ਤੇ ਉਹਨਾਂ ਨੂੰ ਵਧਾਈਆਂ ਦੇਣ ਵਾਲਿਆਂ ਦਾ ਧੰਨਵਾਦ ਲੱਗਿਆ ਰਿਹਾ। ਬਿਊਰੋ ਰਿਪੋਰਟ, ਹਮਦਰਦ ਨਿਊਜ਼।